जी, और जिस तरह मैं जिक्र किया सी कि किसी ना किसी शख्सियत नाल तुहानूं जरूर मिलावांगे गुरु तेग बहादुर जी दे शहादत दे इस मौके दे उत्ते गल जरूर करांगे। और मैनू बड़ी खुशी है तुहाडे नाल खबर सांझी करदे होयां नूं कि मेरे नाल जिहड़ी शख्सियत इस वेले जुड़ी है उन्हां बारे मेरे को शब्द कई बार घट पै जांदे आ उन्हां बारे गल करदिआं करदिआं, क्योंकि कुछ लोग होंदे आ जिहड़े चुप चुपीते अपना कम करी जांदे आ और नो डाउट उन्हां दे कम नूं सलाहिया जरूर जांदा है, पर वो काम इस करके नहीं करते कि उन्होंने सलाहया जाए, बल्कि काम वो इस करके करते हैं कि उन्होंने परमात्मा ने एक बख्शिश की होंगी है, भेजा होंगे कुछ जिम्मेवारियां दे के। तो जे गल करिए गुरबाणी संगीत की, तो जो योगदान डॉक्टर गुरनाम सिंह होर का है वह मेरे ख्याल दे विच उहदे बारे बहुत शब्द चाहिए है, बहुत समा चाहिए मैं दसन वास्ते, पर मैं तुहानूं इन्ना ही दस दिना कि ना सिर्फ इन्होंने गुरमुख संगीत डिपार्टमेंट शुरू करवाया पहली बार किसी यूनिवर्सिटी दे विच, पंजाबी यूनिवर्सिटी दे विच पहले डीन बने, और इन्ना ही नहीं जिन्हें भी जिहड़े तंती साज सी दिल रुबा ताउस रबाब सारे सारंगा इन्होंने उन्होंने मुड़ के री इनवेंट किया। वो चीज़ा जिहड़ियां दुर्लभ हो रही सी जिहड़ियां सिर्फ अजायब घरां दा जिहड़ा शिंगार बन के रह गई सी वह मुड़ के इन्होंने री इनवेंट करके उन्हां नाल उस ही बाणी जिन्हां रागां च लिख जिहड़ी लिखी गई गाई गई रची गई उहनूं गाना शुरू किया। तो अपने आप दे विच इन्हां दा बड़ा विलखण योगदान है, और सानूं इह भी गल दसदे बड़ी खुशी भी है और फखर भी है कि इन्हां नूं संगीत अकैडमी पुरस्कार जिहड़ा सब तों जिहड़ा सर्वोच्च जिहड़ा संगीत दा जिहड़ा पुरस्कार है भारत सरकार दा उह भी मिल चुका है राष्ट्रपति रामनाथ कोविंद दे हाथों। और अजे भी यह अपनी जिहड़ी जिहड़ा इन्हां दा योगदान है जिहड़ा कंट्रीब्यूशन है उस नूं निरंतर पा रहे हैं। तो मैनूं इह भी दसदे तुहानूं बड़ी खुशी है कि जिहड़ा असीं एक उपराला शुरू कीता सी गुरु महाराज की बख्शिश नाल साडा उह सुपना साकार होया कि श्री करतारपुर साहब तों ते श्री ननकाना साहब तों सीधा प्रसारण तुहानूं असीं वादा कीता सी। कई साल हो गए, कई लोगों ने ट्राई की होएगी, बड़े बड़े वड्डे मीडियाकार भी होणगे, वड्डियां वड्डियां कंपनियां भी होणगियां, पर प्रवासी कोई बहुत वड्डा अदारा नहीं। पर मैनूं फखर नाल गल कहिंदे आ तुहाडे नाल फखर महसूस हुंदा, कई वारी खुशी तां हुंदी है कि असीं उह कर दिखाया है। तुसीं गुरपुरब दा सिद्धा समागम 3 दिनां दा श्री ननकाना साहब दी पवित्र धरती तों देखिया, ते हुण तुसीं डेली रोजाना सवेरे और शाम नूं उस पवित्र अस्थान तों करतारपुर साहब तों भी देखदे हो। और अनहद चैनल लॉन्च हो गया है, असीं रॉजर ते और इहदे नाल नाल शाह ते वीडियोट्रॉन 3 वड्डे प्लेटफॉर्म है कैनेडा दे जिन्हां दे उत्ते इस नूं लॉन्च कर दिता है। असीं सरी दा बड़ा वड्डा गुरद्वारा है गुरु नानक सिख गुरद्वारा, डेली उत्थों सरी दे टाइम 4 तों 5 बजे शाम नूं कीर्तन प्रसारण करिया करांगे, ते शाम नूं 6 तों 7 इसे तरह असीं फिर जिहड़ा खालसा दीवान सोसायटी सुख सागर गुरद्वारा है न्यू वेस्ट दे विच उत्थों भी 6 तों 7 हर रोज़ शाम नूं सरी दे मुताबक असीं 3 घंटे टोरंटो वाले अगे हाँ, वो साढ़े तो 3 घंटे पिछे ने, तो तुसीं 3 घंटे जोड़ के देख सकते हो। और उत्थे भी बड़े महान जिहड़े कीर्तनीए जाके कीर्तन करते हैं इन्हां दोहां गुरद्वारियां दे विच, लगभग कोई पता लगा जी मैनूं मैं जाके भी आया दर्शन भी करके आया, तो 10,000 के करीब करीब संगत हर रोज़ इन्हां दो गुरु घरां विच दर्शन करन वास्ते भी पहुँचती है। तो इन्हां दोहां गुरु घरां तों असीं तुहानूं डेली सीधा प्रसारण पेश करिया करांगे। और जिहड़े दुर्लभ साडियां जिहड़े बहुत पुराने बाबा संता सिंह जी बड़े जिहड़े पुराने तों पुराने जिहड़े महान कीर्तनीए होए है, असीं उहनां दीआं दुर्लभ जिहड़ियां ओह उस वेले दीआं रचनावां है रिकॉर्डिंग्स है वह भी असीं इकट्ठियां कर रहे हैं। तो एक पुरातन संगीत नाँ का प्रोग्राम ये इस अनहद चैनल पर वह भी पेश करिया करांगे रोज़ाना, कोई अद्धे घंटे तो लैके घंटे का प्रोग्राम वह भी होया करेगा। तो डॉक्टर गुरनाम सिंह होरां ने उत्थे बड़े महान विशाल जिहड़े गुरमुख संगीत सम्मेलन भी कराए है, इन्हां कोल भंडार है खजाना है गुरमुख संगीत का। तो मैनूं यह गल दसदिआं बड़ी ही खुशी हो रही है कि इस चैनल नूं इन्हां ने एज साडे जिहड़े मुख एडवाइजर वजों भी इन्होंने साडी बेनती प्रवान की है। और वह दिन भी दूर नहीं जदों ये श्री करतारपुर साहब खुद जाणगे, और इन्हां दा मन है कि एक दिन पूरा श्री गुरु नानक साहब की बाणी उत्थे जिहड़ी गायन करके आन उन्हां रागां दे विच ही जिन्हां चों रची गई सी। और फिर रेगूलरली जत्थे असीं उत्थे भेजिया करांगे हर रोज़, तुसीं सवेरे और शाम 2 घंटे
ਜਥੇ ਉੱਥੇ ਜਿਹੜੇ ਜਾਇਆ ਕਰਨਗੇ ਕੀਰਤਨ ਵੀ ਡੇਲੀ ਸਰਵਣ ਕਰਿਆ ਕਰੋਗੇ। ਸੋ ਬੜਾ ਕੁਛ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਵੱਡੇ ਕਾਰਜ ਹੁੰਦੇ ਆ, ਸਮੇਂ ਲੱਗਦੇ ਆ, ਪਰ ਬਹੁਤ ਕੁਛ ਸਾਡਾ ਲਾਈਨ ਅਪ ਹੋ ਗਿਆ, ਸ਼ੁਰੂਆਤ ਵੀ ਹੋ ਗਈ ਹੈ। ਔਰ ਅੱਜ ਇਹ ਬੜਾ ਹੀ ਵੱਡਾ ਦਿਨ ਹੈ, ਇਸ ਦਿਨ ਦੇ ਮੌਕੇ 'ਤੇ ਮੈਨੂੰ ਲੱਗਾ ਕਿ ਡਾਕਟਰ ਸਾਹਿਬ ਨਾਲ ਥੋੜ੍ਹੀ ਗੱਲਬਾਤ ਕੀਤੀ ਜਾਵੇ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਗੁਰਬਾਣੀ ਸੰਗੀਤ ਨੂੰ ਸਮਰਪਿਤ ਕੀਤਾ ਹੈ। ਡਾਕਟਰ ਸਾਹਿਬ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਤੁਹਾਡੀ ਅਸੀਂ ਉਡੀਕ ਕਰ ਰਹੇ ਹਾਂ ਕਿ ਤੁਸੀਂ ਕਦੋਂ ਕੈਨੇਡਾ ਵੀ ਇੱਥੇ ਆਓ, ਅਤੇ ਬਹੁਤ ਸੰਗਤਾਂ ਉਤਾਵਲੀਆਂ ਤੁਹਾਨੂੰ ਸੁਣਨ ਵਾਸਤੇ। ਔਰ ਜਿਹੜਾ ਰਸ ਪਿੰਨਾ ਤੁਸੀਂ ਕੀਰਤਨ ਕਰਦੇ ਹੋ, ਉਹ ਜਿਹੜਾ ਤੁਸੀਂ ਅਲੌਕਿਕ ਉਹ ਮਾਹੌਲ ਬਣਾ ਦਿੰਦੇ ਹੋ, ਅਤੇ ਅਸੀਂ ਬੇਸਬਰੀ ਨਾਲ ਉਡੀਕ ਵੀ ਕਰ ਰਹੇ ਹਾਂ। ਥੈਂਕ ਯੂ ਵੈਰੀ ਮੱਚ ਜੀ, ਥੈਂਕ ਯੂ ਵੈਰੀ ਮੱਚ। ਪ੍ਰਵਾਸੀ ਚੈਨਲ ਨੇ ਜੋ ਸੇਵਾ ਕੀਤੀ ਹੈ ਗੁਰਮਤਿ ਸੰਗੀਤ ਦੀ, ਮੈਂ ਆਪਣੇ ਜੀਵਨ ਵਿੱਚ ਕਦੇ ਵੀ ਨਹੀਂ ਭੁੱਲ ਸਕਦਾ ਤੁਹਾਡੇ ਰਾਹੀਂ, ਕਿ ਤੁਸੀਂ ਸਾਨੂੰ 2006 ਦੇ ਵਿੱਚ ਜਦੋਂ ਅਸੀਂ ਕਦੇ ਸੁਪਨਾ ਲਿਆ ਸੀ ਕਿ ਗੁਰਮਤਿ ਸੰਗੀਤ ਅਕਾਦਮਿਕ ਤੌਰ ਤੇ ਸਥਾਪਿਤ ਹੋਏਗਾ, ਉਸ ਵੇਲੇ ਟੋਰਾਂਟੋ ਵਿਖੇ ਪ੍ਰਵਾਸੀ ਚੈਨਲ ਨੇ ਸਾਡੀ ਬਹੁਤ ਮਦਦ ਕੀਤੀ। ਔਰ ਇਸ ਵੇਲੇ ਗੁਰਮਤਿ ਸੰਗੀਤ ਚ ਗੁਰਮਤਿ ਸੰਗੀਤ ਵਿਭਾਗ, ਗੁਰਮਤਿ ਗਿਆਨ ਆਨਲਾਈਨ ਸਟੱਡੀ ਸੈਂਟਰ, ਉਹ ਜੋ ਤੁਸੀਂ ਫੰਡ ਰੇਜ਼ਿੰਗ ਕੀਤੀ ਸੀ ਔਰ ਜੋ ਸਾਰੇ ਗੁਰਸਿੱਖਾਂ ਨੂੰ ਜੋੜ ਕੇ ਅਖੰਡ ਕੀਰਤਨੀ ਜਥਾ ਔਰ ਸਾਰਿਆਂ ਨੇ ਜੋ ਸਾਡੀ ਮਦਦ ਕੀਤੀ ਸੀ, ਉਸ ਦੀ ਬਦੌਲਤ ਅੱਜ ਗੁਰਮਤਿ ਸੰਗੀਤ ਸਾਰੇ ਪਾਸੇ ਸੇਵਾ ਕਰ ਰਿਹਾ। ਔਰ ਇਸ ਗੱਲ ਲਈ ਮੈਂ ਤੁਹਾਡੀ ਬਹੁਤ ਬਹੁਤ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਔਰ ਮੈਂ ਆਸ ਕਰਦਾ ਕਿ ਇਹ ਸਹਿਯੋਗ ਅੱਗੇ ਤੋਂ ਬਣਿਆ ਰਹੇਗਾ। ਔਰ ਅੱਜ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਉੱਤੇ ਅਸੀਂ ਗੱਲਬਾਤ ਕਰ ਰਹੇ ਹਾਂ, ਇਹ ਸਾਡੇ ਸਾਰਿਆਂ ਲਈ ਇੱਕ ਫਖਰ ਵਾਲੀ ਗੱਲ ਵੀ ਹੈ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਹਿਊਮਨ ਰਾਈਟਸ ਲਈ, ਤਿਲਕ ਜੰਜੂਰ ਲਈ ਔਰ ਸਾਰੀ ਮਾਨਵਤਾ ਦੇ ਕਲਿਆਣ ਦੇ ਲਈ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਔਰ ਉਹਨਾਂ ਦੇ ਚਰਨਾਂ ਵਿੱਚ ਸੀਸ ਭੇਟ ਕਰਕੇ ਆਪਾਂ ਸਾਰੇ ਨਤਮਸਤਕ ਹੋਈਏ ਔਰ ਅੱਜ ਕੁਝ ਅਹਿਦ ਕਰੀਏ ਔਰ ਸੇਵਾ ਕਰਨ ਦਾ, ਜਿਵੇਂ ਪ੍ਰਵਾਸੀ ਚੈਨਲ ਔਰ ਤੁਸੀਂ ਬੜੇ ਹੰਬਲ ਵੇ ਦੇ ਨਾਲ ਸੇਵਾ ਕਰ ਰਹੇ ਹੋ, ਆਪਾਂ ਸਾਰੇ ਲੱਗੇ ਹੋਏ ਹਾਂ, ਆਪਾਂ ਸਾਰੇ ਉਸ ਕਾਰਵਾਂ ਨੂੰ, ਉਸ ਆਦੇਸ਼ ਨੂੰ, ਉਸ ਉਦੇਸ਼ ਨੂੰ ਆਪਾਂ ਅਦਾ ਲੈ ਕੇ ਜਾਈਏ, ਇਹੀ ਅੱਜ ਦੇ ਦਿਨ ਉੱਤੇ ਸਾਡੀ ਜਿਹੜੀ ਸ਼ਰਧਾਂਜਲੀ ਹੋਏਗੀ। ਜਿਹੜੀ ਤੁਸੀਂ ਗੱਲ ਕੀਤੀ, ਹਾਂਜੀ ਜੀ ਪਲੀਜ਼ ਤੁਸੀਂ ਕੰਟੀਨਿਊ ਕਰੋ ਪਹਿਲਾਂ ਜੀ। ਹਾਂਜੀ, ਅੱਜ ਦਾ ਦਿਨ ਇਸ ਕਰਕੇ ਬੜਾ ਸਾਡੇ ਸਾਰਿਆਂ ਲਈ ਮਾਣ ਵਾਲਾ ਹੈ ਕਿ ਅੱਜ, ਕਿਉਂਕਿ ਮੈਂ ਪੰਜਾਬੀ ਯੂਨੀਵਰਸਿਟੀ ਨਾਲ ਵਾਬਸਤਾ ਸੀ ਔਰ ਅੱਜ ਪਟਿਆਲੇ ਵਿੱਚ ਅਸੀਂ ਇੱਕ ਬੜਾ ਵੱਡਾ ਸਮਾਗਮ ਕੀਤਾ, ਮੈਂ ਉਸ ਨਾਲ ਤੁਹਾਡੇ ਨਾਲ ਸਾਂਝ ਪਾਉਣਾ ਚਾਹਾਂਗਾ ਕਿ ਪਟਿਆਲਾ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਹੈ, ਉਹਦੇ ਨਾਲ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ ਹੈ, ਉਸ ਦਾ ਇੱਕ ਆਪਣਾ ਇਤਿਹਾਸ ਹੈ, ਉਹਦੇ ਨਾਲ ਇੱਕ ਸੈਫੁਦੀਨ ਦਾ ਕਿਲ੍ਹਾ ਹੈ। ਔਰ ਤੁਹਾਨੂੰ ਸੰਗਤ ਨੂੰ ਔਰ ਸਾਨੂੰ ਸਾਰਿਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਇੱਥੇ 3 ਮਹੀਨੇ ਤੋਂ ਵੱਧ ਦਾ ਸਮਾਂ ਵੀ ਇੱਥੇ ਰਹੇ। ਅੱਛਾ ਜੀ, ਇਹ ਉਸ ਪਵਿੱਤਰ ਸਥਾਨ ਹੈ ਔਰ ਇਸ ਪਵਿੱਤਰ ਸਥਾਨ ਦੇ ਉੱਤੇ ਉਹ 2 ਵਾਰ ਆਏ, ਇੱਕ ਵਾਰੀ ਪਹਿਲਾਂ ਔਰ ਇੱਕ ਵਾਰੀ ਫਿਰ ਜਦੋਂ ਉਹ ਦਿੱਲੀ ਵੱਲ ਨੂੰ ਉਹਨਾਂ ਨੇ ਪ੍ਰਸਥਾਨ ਕੀਤਾ ਸੀ, ਉਸ ਵੇਲੇ ਵੀ ਇੱਥੇ ਆਏ ਸੀ। ਔਰ ਮੇਰੀ ਬੜੀ ਬਹੁਤ ਜ਼ਿਆਦਾ ਹੀ ਸ਼ਰਧਾ ਹੈ ਇਸ ਸਥਾਨ ਦੇ ਪ੍ਰਤੀ, ਔਰ ਅਸੀਂ ਬੜੇ ਚਿੰਤਤ ਰਹੇ ਸੀ ਕਿ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਤੇ ਬਹੁਤ ਵੱਡੇ ਵੱਡੇ ਸਮਾਗਮ ਹੁੰਦੇ ਨੇ, ਪਰ ਗੁਰਦੁਆਰਾ ਸ੍ਰੀ ਤੇਗ ਬਹਾਦਰ ਸਾਹਿਬ ਜਿਹੜਾ ਬਿਲਕੁਲ ਇਹ ਮੂਲ ਸਥਾਨ ਹੈ ਪਟਿਆਲਾ ਦੀ ਧਰਤੀ ਦੇ ਲਈ, ਕਿਉਂਕਿ ਇੱਥੇ ਸਭ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਆਏ, ਗੁਰੂ ਤੇਗ ਬਹਾਦਰ ਪਾਤਸ਼ਾਹ, ਔਰ ਇੱਥੋਂ ਰਹਿ ਕੇ ਫਿਰ ਉਹ ਗੁਰਦੁਆਰਾ ਦੁੱਖ ਨਿਵਾਰਨ ਜੋ ਲਹਿਲ ਹੈ ਜਾਂ ਮੋਤੀ ਬਾਗ ਹੈ ਉੱਥੇ ਗਏ, ਮੂਲ ਤੌਰ ਤੇ ਇੱਥੇ ਹੀ ਆਏ। ਇੱਥੇ ਰਹਿ ਕੇ ਜਦੋਂ ਸਾਡੇ ਮਨ ਹੁੰਦਾ ਸੀ ਕਿ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਚਲੋ ਜਨਮ ਪੁਰਬ ਜਾਂ ਦੂਸਰੇ ਤਾਂ ਸਾਰੇ ਮਨਾਉਂਦੇ ਨੇ, ਪਰ ਸ਼ਹੀਦੀ ਪੁਰਬ ਦੇ ਉੱਤੇ ਅਸੀਂ ਸਾਰੇ ਕੀਰਤਨ ਕਰੀਏ। ਸੋ ਗੁਰਮਤਿ ਸੰਗੀਤ ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਔਰ ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਬੇਨਤੀ ਕੀਤੀ ਕਿ ਅਸੀਂ ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਰੀ ਬਾਣੀ ਨੂੰ ਇਸ ਦਿਨ ਦੇ ਉੱਤੇ, ਕਿਉਂਕਿ ਵੱਡੀ ਅਕੀਦਤ ਇਹੀ ਹੈ ਕਿ ਜੋ ਸਤਿਗੁਰਾਂ ਨੇ ਸਾਨੂੰ ਉਪਦੇਸ਼ ਦਿੱਤਾ ਉਸ ਦਾ ਅਸੀਂ ਗਾਇਨ ਕਰ ਸਕੀਏ, ਔਰ ਨਾਲ ਅਸੀਂ ਗੁਰਮਤਿ ਸੰਗੀਤ ਫਾਊਂਡੇਸ਼ਨ ਨੂੰ ਜੋੜਿਆ
और उन्होंने सारी वित्तीय सहायता दी। और अज एक बहुत वड्डा उत्ते कीर्तन दरबार असी गुरु तेग बहादुर पातशाह की बाणी के रागात्मक गायन के उत्ते कीता, जिस विच भाई साहब भाई जसप्रीत सिंह जी, प्रभवीर सिंह जी और गुरम संगीत चेयर के मौजूदा इंचार्ज डॉक्टर अलंकार सिंह जी और दास ने उत्ते कीर्तन किया। और गुरु ग्रंथ गुरु तेग बहादुर पातशाह के जेडे राग ने जिन्होंने उन्होंने बाणी उचारी और उनकी शहीदी दे परथाए असी सारे एक सारा कीर्तन अज सारा दिन उत्ते कीर्तन चलिया और उसकी बाकायदा रिकॉर्डिंग की गई। साढ़े बड़े हंबल एफर्ट ने, असी कोई बहुत ज्यादा ताम झाम दे विच विश्वास नहीं करते, असी तां हंबली अपने निमाणे नताणे तरीके दे नाल संगतां दे चरण परसन लई और उनकी असीस लैण लई और उस सतगुरु ने जिन्हें साढ़े लई सीस पेड कर दिता उसके चरणा विच सीस रख के अपनी इबादत संगीत राही कीर्तन राही देना चाहते हैं। और बहुत अज आनंद आया और उस आनंद की भोग की अवस्था के मैं थोड़े नाल गल कर रहा कि सतगुरु सच्चे पातशाह नू अज उन्होंने सारे राग गा के देव गंधारी आसा गुजरी सोट टोडी ये सारे जिन्हें राग ने वह सारिया ने गायन किए और उन्होंने सतगुरु सच्चे पातशाह गुरु तेग बहादुर पातशाह की बाणी का गायन करके संगतां ने भी आनंद माणिया। और यह अज एक वड्डी शुरुआत हुई है कि गुरु तेग बहादुर पातशाह के शहीदी पुरब के उत्ते सारिया ने यह बेनती की है कि सतगुरु सच्चे पातशाह सानू समर्था बख्शो ताकि असी हर वरे तुहाडे इस बाणी का गायन करके जो तुसीं बाणी राही सानू संदेश दिता सारे तक असी पहुंचा सकीए। यह बड़ा वड्डा एक कार्य अज के दिन के उत्ते आरंभ होया। तो तुसी प्रवासी क्योंकि प्रवासी चैनल भी साढ़े वांगू ही बहुत सुदृढ़ है पर हंबल है। अज तुहाडी साडी जिहड़ी कनैक्टिविटी हुई है वह भी इस मौके उत्ते बहुत पावन है और इसे दे विचों ही सारा कुछ निकलता है। और जिहड़ी तुसी गल कीती है कि असी सारे एक एफर्ट कर रहे हैं कि सतगुरु सच्चे पातशाह गुरु नानक पातशाह दे जिहड़ा करतारपुर विखे स्थान है उत्ते आपां कुछ कर सकीए, वह भी सारा कुछ गुरु पातशाह ने आप सेवा लै लेनी है। और असी चाहते हैं कि जल्द तो जल्द उत्ते सारी संगत दर्शन करन जांदी है, सारा कुछ करन जांदी है, पर उस स्थान दे उत्ते करतारपुर विखे सतगुरु सच्चे पातशाह ने दो कीर्तन चौकियां दा प्रारंभ कीता सी। अच्छा जी। उतों दे प्रथाए है कि सोदर आरती गाजिया अमृत वेले जप उचारा। तो उत्थे गुरु अंगद पातशाह ने आसा दी वार दी कीर्तन दी परंपरा प्रारंभ की गुरु नानक पातशाह दे सन्मुख सोदर दी कीर्तन चौकी आरंभ हुई, आरती दी कीर्तन चौकी आरंभ हुई। यह सारिया कीर्तन चौकिया परंपरावां जिहड़ियां ने उड़ के आके दरबार साहब विखे उसकी परंपरा जो जिनी कीर्तन परंपरा है एस्टैबलिश हुई। तो कीर्तन परंपरा नू कीर्तन चौकिया दे रूप विच इंस्टीट्यूशनलाइजेशन करन दा जिहड़ा सिलसिला सी उह करतारपुर साहब तो स्थापित होया सी। कई वारी असीं फिजिकली बिल्डिंग नाल जुड़ जांदे आ पर उत्थे जिहड़े कार्ज होए ने उहनां नाल असीं नहीं जुड़दे। उत्थों जिहड़े कार्ज वड्डे वड्डे होए ने सतगुरु सच्चे पातशाह ने उत्ते कहिंदे ने कि गुरु पातशाह ने चार उदासियां कीतियां उदों बाद उत्ते आ के हल चला ते दित्ते ते उत्ते आ के वस गए ते इत्थे तक ही गल सीमित नहीं। उत्थे आ के उहनां ने सिख धर्म नूं संस्थागत रूप दिता और उस संस्थागत रूप दे सानू जिहड़े बीज ने उह तलाशने होणगे। गुरमत संगीत दा इक निमाणा जिहा विद्यार्थी होण दे नाते सिख्यार्थी होण दे नाते असीं जो उत्थों तलाश कीता है कि सतगुरु सच्चे पातशाह ने उत्थे कीर्तन चौकियां दा प्रारंभ स्थापित कीता और बाद विच उह सारी कीर्तन चौकियां दी जो परंपरा है हरिमंदर साहिब दे विच गुरु साहिब अपने गुरु रामदास पातशाह गुरु अर्जन पातशाह ने उसनू उत्थे डिवेलप कीता। एक बड़ी वड्डी परंपरा है जिहनू बहुत विज्ञानिक तरीके नाल सिलसिलेवार तरीके नाल इतिहासिक तरीके नाल सानू समझण समझाउण दी जरूरत है। असीं कुछ नहीं कर सकते, असीं तो उहनां वाइब्स नू मुड़ के लै सकते हैं और उत्थे जाके फिर असीं एक वारी चाहांगे कि प्रवासी चैनल दे जरिए तुहाडे सारिआं दे जरिए उत्थे जाइए सतगुरु सच्चे पातशाह दे चरण परसीए उत्थे जाके गुरु नानक बाणी दा
रागात्मक गायन भी करिए जिन्हां रागां दे विच सतगुरु पातशाह ने आप बाणी उचारी और इन्हां कीर्तन चौकियां का भी गायन करिए। सानू पता है कि बड़ा लिमिटेड समा है कि सवेरे 10 बजे तो लैके 5 बजे तक उत्थे जाण दिता जांदा है, उस तो बाद फिर वापस आना हुंदा है। पर साडे लई ते इन्नियां अरदासां तो बाद जिहड़ा सानू मुकद्दस वो समा प्राप्त होया है उन्ना ही समा साडे लई बहुत वड्डा है। और उस सारे समय दे विच प्रवासी चैनल दे जरिए तुहाडे सारिया दे एफर्ट्स दे जरिए असी उत्थे वो सारा गायन करन दी जिहड़ी है इल्तजा करदे हां और बेनती करदे हां कि सानू वो समा मिल जाए और उत्थे जाके असी इसका गायन कर सकीए और गुरु नानक पातशाह दी जिहड़ी है वो असीस है और तुहाडी संगत दी असीस असी प्राप्त कर सकीए। सो गुरु तेग बहादुर पातशाह दे अज दे इस पावन समय दे उत्ते जो तुहाडे नाल गलबात हो रही है वो बहुत मैनू बहुत अच्छा लग रहा है कि असी गुरु नानक पातशाह दी जो गल है और जो गुरु तेग बहादुर पातशाह दी शहीदी पुरब दे उत्ते तक लिया के उसनू सही तरीके नाल समेट रहे हैं। डॉक्टर साहब बहुत बहुत शुक्रिया, असी भी बेसब्री नाल उड़ीक कर रहे हैं उस दिन की जो तुसी आप भी जाओगे और तुहाडे नाल तुहाडे साथी होणगे और मैनू पता है कि जो तुहानू एक रूहानी सुकून मिलेगा, जो तुहानू खुशी होएगी प्राप्त उस दिन उत्थे कीर्तन करके, मैं समझ सकदा तुसी किन्ने कु उतावले हो और असी भी बड़े उन्ने उतावले हाँ और असी बकायदा अनाउंस करांगे वह दिन मीडिया च भी वह सारी जानकारी देवांगे ताकि संगत जिन्होंने जाना है उदों उन्होंने पता होवे कि उस दिन तुसी उत्थे कीर्तन कर रहे होवोगे, तुहाडे नाल तुहाडे सहयोगी कीर्तन कर रहे होणगे। मैनू पता तुसी अपने नाल कुछ होर सिख बुद्धिजीवी कुछ फिलोसफर कुछ होर जिहड़े आगू ने वह भी नाल लैके जाओगे, पर असी तो तुहाडी बाणी जिहड़ी तुसी उच्चारण करना उत्थे जाके कीर्तन करना असी तो उहदे बेसब्री नाल इंतजार कर रहे हाँ और वह दिन जल्दी आएगा असी अनाउंस करांगे। और एक दिन नहीं उस तो बाद इन्हां ने जिहड़े इन्हां दे शागिर्द ने डॉक्टर साहब दे बड़े दुनिया विच हुण ते फैले हुए शागिर्द ने वह भी जत्थे जाया करनगे डेली, तो एक एक करके सिलसिला फिर जिहड़ा वह शुरू हो जाएगा जिहड़ा अनहद चैनल दे उत्ते असी शुरू कर दिता ऑलरेडी। तो फिलहाल जिहड़े उत्थे जत्थे जा रहे ने श्रोमणी कमेटी वालों वो कीर्तन कर रहे हैं, सवेरे शाम शुरुआत होंदी है समाप्ति होंदी है अरदास दे नाल, वो कीर्तन असी रोजाना तुहानू अनहद चैनल ते दिखाना शुरू कर दिता है। डॉक्टर साहब दो गल्लां नाल बिना तुहाडा गलबात पूरी नहीं होनी और तुहाडी शख्सियत दे बड़े बहुत पक्ष ने पहलू ने, पर दो गल्लां मैं हमेशा याद करदा हुणा। एक ते जो तुसीं बहुत घट लोग शायद जानते होणगे कि जिहड़ा रीइनवेंट कीता तंती साजा नूं, यह बड़ी वड्डी तुहाडी बड़मुली देन है कौम दे लई गुरमत संगीत दे लई, तो एक इहदे पहलां थोड़ी जिही जानकारी दिओ सानू क्योंकि बहुत सारे तुहाडा नाम बड़ा वड्डा है लोग तुहानू जानदे आ पर फिर भी बहुत सारे लिसनर ऐसे होणगे साडे, तुसीं जिहड़ा टीवी ते वी आपां लाइव हाँ तो टीवी ते लाइव चल रहा प्रोग्राम तो तुहानू तुहाडी पिक्चर कम से कम साडे स्रोते देख पा रहे है, सानू दिओ जानकारी तंती साजा बारे थोड़ी जी। मेरे वीर जी गल है कि सोहंबली मैं तुहाडे नाल गल करनी चाहवांगा कि तंती साजा जदों असीं गुरमत संगीत की गल शुरू की सी 97 दे विच गुरमत संगीत का डिप्लोमा शुरू किया सी, सानू सारी दुनिया के लोग पुछते सी कि रबाब किथे गई जी, गुरु नानक पातशाह दे मरदाना दे नाल रबाब किथे गई और ये सारे तंती साज किथे गए। पर 2003 दे विच जदों गुरमत संगीत चेयर की स्थापना हुई उस तो बाद फिर 2005 गुरमत संगीत विभाग की स्थापना की पंजाबी यूनिवर्सिटी विच और निरंतर तौर पे सानू पाल रही थी कि काबली रबाब है, कश्मीरी रबाब है, अफगानी रबाब है, सिखां दी रबाब किते है जिहड़ी भाई मरदाना वजाया करदे सी और उस रबाब की भाल दे विच फिर उसकी बाकायदा एक रिसर्च जिहड़ी है वह की गई और काफी साल लगा के उस रिसर्च तो बाद असी एक सिख रबाब जो जो नानक शाही रबाब है और जो जो भाई फरंदिया रबाब फरंदा जी ने दिती गुरु नानक पातशाह नूं उसकी तलाश की गई और गुरु नानक पातशाह तो लैके गुरु अर्जन पातशाह और गुरु गोबिंद सिंह काल जी दे जिन्हें भी रबाब सी उन्होंने अध्ययन करके एक रबाब डिजाइन करवाई गई और वह रबाब फिर असी इत्थे भाई लाल जी भाई चांद जी सारे रबाबियों को बुला के वो फाइनलाइज करके और पंजाबी यूनिवर्सिटी के विच ही सारे कार्य हुए क्योंकि यूनिवर्सिटीज कोई जिन्ना भी काम करदियां ने रिसर्च बेस्ड काम करदियां ने और
ਉਹਦੇ ਲਈ ਬੜੀ ਸਾਇੰਟਿਫਿਕ ਰਿਸਰਚ ਕਰਨੀ ਹੁੰਦੀ ਆ ਹਰ ਪਰਸਪੈਕਟਿਵ ਦੇ ਵਿੱਚ। ਉਹ ਰਿਸਰਚ ਕਰਕੇ ਉਹ ਸਾਰੀ ਰਬਾਬ ਜਿਹੜੀ ਹੈ ਸਿੱਖ ਰਬਾਬ ਜਿਹਨੂੰ ਨਾਨਕ ਸ਼ਾਹੀ ਰਬਾਬ ਜਾਂ ਫਰੰਦੀਆ ਰਬਾਬ ਦੇ ਨਾਲ ਅਸੀਂ ਉਹਨੂੰ ਪਾਪੂਲਰ ਕੀਤਾ ਕਿਉਂਕਿ ਫਰੰਦੀ ਫਰੰਦਾ ਜੀ ਨੇ ਫਸਟ ਟਾਈਮ ਗੁਰੂ ਨਾਨਕ ਪਾਤਸ਼ਾਹ ਨੂੰ ਰਬਾਬ ਕੀ ਭੇਟ ਕੀਤੇ ਸੀ ਭਾਈ ਮਰਦਾਨਾ ਜੀ ਰਾਹੀਂ, ਔਰ ਗੁਰੂ ਨਾਨਕ ਪਾਤਸ਼ਾਹ ਨੇ ਆਪ ਭਾਈ ਮਰਦਾਨਾ ਜੀ ਨੂੰ ਭੈਰੋ ਵਾਲਾ ਦੇ ਸਥਾਨ ਉੱਤੇ ਜੋ ਸੁਲਤਾਨਪੁਰ ਲੋਧੀ ਤੋਂ ਦੇ ਨਜ਼ਦੀਕ ਹੈ ਉਹ ਸਥਾਨ ਦੇ ਉੱਤੇ ਉਹਨਾਂ ਨੇ ਉਹ ਰਬਾਬ ਜਿਹੜੀ ਹੈ ਭਾਈ ਮਰਦਾਨਾ ਜੀ ਨੂੰ ਭੇਟ ਕੀਤੀ ਸੀ। ਸੋ ਉਸ ਮਾਡਲ ਨੂੰ ਮਾਡਲ ਦੇ ਵਿੱਚ ਕੋਈ ਯਕੀਨ ਨਹੀਂ ਇਹਦਾ ਸਾਡਾ ਕਿ ਵੀ ਉਹੀ ਮਾਡਲ ਜਿਹੜਾ ਹੈ ਗਾਣਾ ਤੇ ਸ਼ਬਦ ਦਾ ਕੀਰਤਨ ਕਰਨਾ ਹੈ ਮਾਧਿਅਮ ਕੋਈ ਵੀ ਹੋ ਸਕਦਾ ਹੈ ਪਰ ਵਿਰਾਸਤਾਂ ਨੂੰ ਸੰਭਾਲਣ ਦੇ ਲਈ ਸਾਜ਼ਾਂ ਨੂੰ ਔਰ ਉਹਨਾਂ ਦੀਆਂ ਜੋ ਵਿਰਾਸਤਾਂ ਨੇ ਉਹਨਾਂ ਨੂੰ ਸੰਭਾਲਣਾ ਬੜਾ ਜ਼ਰੂਰੀ ਹੁੰਦਾ। ਸੋ ਉਸ ਰਬਾਬ ਨੂੰ ਡਿਜ਼ਾਇਨ ਕਰਵਾਇਆ ਗਿਆ ਵਿਦਿਆਰਥੀਆਂ ਨੂੰ ਸਿਖਵਾਇਆ ਗਿਆ ਔਰ ਵਰਿਆਂ ਤੋਂ ਬਾਅਦ ਅੱਜ ਦਰਬਾਰ ਸਾਹਿਬ ਦੇ ਵਿੱਚ ਸਾਡੇ ਦੋ ਵਿਦਿਆਰਥੀ ਜਿਹੜੇ ਨੇ ਉਹ ਲਾਈਵ ਜਿਹੜਾ ਕੀਰਤਨ ਪ੍ਰਸਾਰਣ ਹੁੰਦਾ ਜੋ 2006 ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਸੀਂ ਉੱਥੇ ਕਰਨ ਵਿੱਚ ਕਾਮਯਾਬ ਰਹੇ ਪਰ ਉੱਥੇ ਇਸ ਵੇਲੇ ਕੀਰਤਨਕਾਰਾਂ ਦੇ ਨਾਲ ਜਿੱਥੇ ਤਿੰਨ ਕੀਰਤਨਕਾਰ ਨੇ ਇੱਕ ਤੰਤੀ ਸਾਜ਼ ਵਾਦਕ ਤੇ ਰਬਾਬ ਹਾਊਸ ਔਰ ਰਬਾਬ ਪਲੇ ਕਰ ਰਿਹਾ ਔਰ ਉਹਦੇ ਵਿੱਚ ਦੋ ਸਾਡੇ ਰਬਾਬ ਵਾਲੇ ਬੱਚੇ ਜਿਹੜੇ ਨੇ ਔਰ ਹੋਰ ਵੀ ਬੱਚੇ ਨੇ ਬੱਚੇ ਮੀਨਸ ਕੇ ਤੰਤੀ ਸਾਜ਼ ਵਾਦਕ ਸਾਡੇ ਵਿਦਿਆਰਥੀ ਉਹਨਾਂ ਨੂੰ ਅਸੀਂ ਬੱਚੇ ਆਖਦੇ ਹਾਂ ਪਰ ਉਹ ਆਪਣੇ ਆਪ ਦੇ ਵਿੱਚ ਪ੍ਰਕਾਂਡ ਜਿਹੜੇ ਨੇ ਵਿਦਵਾਨ ਨੇ ਔਰ ਇਹ ਨੀ ਕਿ ਉਹਨਾਂ ਨੂੰ ਗੁਰਮਸਗੀਤ ਦੀ ਸਮਝ ਨੀ ਔਰ ਬਹੁਤ ਅੱਛਾ ਉਹ ਵਾਦਨ ਕਰ ਰਹੇ ਨੇ ਸਾਨੂੰ ਉਹਨਾਂ ਤੋਂ ਬਹੁਤ ਆਸ ਹੈ। ਸੋ ਇੱਕ ਗੁਰਮਤਿ ਸੰਗੀਤ ਦੀ ਜੋ ਪਰੰਪਰਾ ਹੈ ਉਹ ਉੱਥੇ ਪ੍ਰਾਰੰਭ ਹੋਈ ਹੈ ਜਿਹਦੇ ਨਾਲ ਤੰਤੀ ਸਾਜ਼ ਦੀ ਪਰੰਪਰਾ ਵੀ ਆਰੰਭ ਹੋਈ ਹੈ ਔਰ ਨਵੇਂ ਸਿਰੇ ਦੇ ਉੱਤੋਂ ਅਸੀਂ ਤੰਤੀ ਸਾਜ਼ਾਂ ਦੀ ਪਰੰਪਰਾ ਨੂੰ ਗੁਰੂ ਪਾਤਸ਼ਾਹ ਦੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਅੱਛੇ ਕੰਮ ਵੀ ਕਰ ਰਹੀ ਹੈ ਜਿਹਨਾਂ ਵਿੱਚੋਂ ਇਹ ਤੰਤੀ ਸਾਜ਼ਾਂ ਨੂੰ ਉਹਨਾਂ ਦੀ ਪੁਨਰ ਸੁਰਜੀਤੀ ਉਹਨਾਂ ਦਾ ਇੱਕ ਵੱਡਾ ਕੰਮ ਹੈ ਔਰ ਇਸ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਔਰ ਵੱਧ ਤੋਂ ਵੱਧ ਇਸ ਦੀ ਸਲਾਹਤਾ ਹੋਣੀ ਚਾਹੀਦੀ ਹੈ ਔਰ ਇਹ ਆਪਣੇ ਆਪ ਦੇ ਵਿੱਚ ਜਦੋਂ ਅਸੀਂ ਤੁਹਾਡੇ ਕੋਲ ਇੱਥੇ ਟੋਰਾਂਟੋ ਆਏ ਸੀ ਜਾਂ ਅਸੀਂ ਕੈਨੇਡਾ ਆਏ ਸੀ 2006 ਵਿੱਚ ਉਸ ਵੇਲੇ ਪ੍ਰਵਾਸੀ ਚੈਨਲ ਨੇ ਵੀ ਸਾਡੀ ਮਦਦ ਕੀਤੀ ਸੀ ਔਰ ਅਸੀਂ ਉਸ ਵੇਲੇ ਸੰਗਤਾਂ ਨੂੰ ਦੱਸਿਆ ਸੀ ਕਿ ਸਾਰੀਆਂ ਜਿਹੜੀਆਂ ਗੱਲਾਂ ਨੇ ਇਹ ਸਾਰੀਆਂ ਜਿਹੜੇ ਵਿਸ਼ੇ ਨੇ ਉਹਨਾਂ ਨੂੰ ਪੁਨਰ ਛੋਹਣ ਦੀ ਜ਼ਰੂਰਤ ਹੈ ਔਰ ਇਹਨਾਂ ਉੱਤੇ ਰਿਸਰਚ ਹੋਣੀ ਚਾਹੀਦੀ ਹੈ ਪੁਨਰ ਸਿਖਲਾਈ ਹੋਣੀ ਚਾਹੀਦੀ ਹੈ ਔਰ ਇਹ ਪਰੰਪਰਾਵਾਂ ਸਾਡੀ ਸਿੱਖ ਪਰੰਪਰਾਵਾਂ ਦੇ ਵਿੱਚ ਪੁਨਰ ਜੀਵੰਤ ਹੋਣੀਆਂ ਚਾਹੀਦੀਆਂ ਨੇ ਔਰ ਸਤਿਗੁਰੂ ਪਾਤਸ਼ਾਹ ਨੇ ਸਾਡੇ ਤੇ ਬਹੁਤ ਬਖਸ਼ਿਸ਼ ਕੀਤੀ ਹੈ ਤੇ ਸਾਰਾ ਕੁਝ ਪੁਨਰ ਸੁਰਜੀਤ ਹੋਇਆ ਔਰ ਇਸ ਵੇਲੇ ਤੁਸੀਂ ਉਹ ਸਾਰਾ ਕੁਝ ਵੇਖ ਸਕਦੇ ਹੋ ਕਿ ਦਰਬਾਰ ਸਾਹਿਬ ਤੋਂ ਤੰਤੀ ਸਾਜ਼ਾਂ ਦੀ ਪਰੰਪਰਾ ਲਾਗੂ ਹੋਈ ਔਰ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਸਾਰੀਆਂ ਗੁਰਮੁਖ ਸਿੰਘ ਦੀਆਂ ਚੇਅਰਸ ਬਣ ਗਈਆਂ ਨੇ ਬਹੁਤ ਸਾਰੇ ਵਿਦਿਆਲੇ ਸਿਖਾ ਰਹੇ ਨੇ ਔਰ ਜਿੱਥੇ ਪਹਿਲਾਂ ਤਿੰਨ ਕੀਰਤਨੀ ਸਿੰਘ ਜਿਹੜੇ ਨੇ ਕੀਰਤਨ ਕਰਦੇ ਸੀ ਹੁਣ ਉਹਨਾਂ ਦੀ ਗਿਣਤੀ ਜਿਹੜੀ ਹੈ ਚਾਰ ਹੋ ਕੇ ਨਾਲ ਇੱਕ ਤੰਤੀ ਸਾਜ਼ ਵਾਦਕ ਭਾਈ ਮਰਦਾਨਾ ਦੇ ਪੈਰੋਕਾਰ ਵਜੋਂ ਉਹਨਾਂ ਦੇ ਪ੍ਰਤੀਨਿਧ ਵਜੋਂ ਹਰ ਕੀਰਤਨੀ ਦੇ ਨਾਲ ਬੈਠ ਕੇ ਸ਼ਬਦ ਕੀਰਤਨ ਦੀ ਪਰੰਪਰਾ ਨੂੰ ਅਗਾਂਹ ਤੋਰ ਰਿਹਾ। ਇਹ ਸਾਰੀ ਸੰਗਤਾਂ ਦੀ ਅਸੀਸ ਦੀ ਬਦੌਲਤ ਔਰ ਆਪ ਸਭ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕਿਆ। ਇਹਦੇ ਵਿੱਚ ਸਾਡਾ ਤਾਂ ਇੱਕ ਨਿਮਾਣਾ ਜਿਹਾ ਹੀ ਯਤਨ ਸੀ, ਇਸ ਕਰਨ ਲਈ ਮੈਂ ਆਪ ਜੀ ਦਾ ਬਹੁਤ ਬਹੁਤ ਰਿਣੀ ਹਾਂ ਜੀ। ਡਾਕਟਰ ਸਾਹਿਬ ਲਾਸਟ ਦੇ ਵਿੱਚ ਫਿਰ ਇੱਕ ਆਖਰੀ ਗੱਲ, ਗੁਰਮਤਿ ਸੰਗੀਤ ਡਿਪਾਰਟਮੈਂਟ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਲਾਗੂ ਕਰਨਾ, ਉਹਦੇ ਨਾਲ ਵੀ ਨਵੀਆਂ ਪਿਰਤਾਂ ਪਈਆਂ, ਬੜੀ ਦੇਰ ਤੋਂ ਲੋੜ ਵੀ ਸੀ। ਜਿਹੜੇ ਸਾਡੇ ਕੀਰਤਨੀਏ ਬਾਹਰਲੇ ਮੁਲਕਾਂ 'ਚ ਆ ਰਹੇ ਹੈ, ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਇਹਨਾਂ ਮੁਲਕਾਂ 'ਚ ਆਉਂਦੇ ਹੈ, ਬਹੁਤ ਕੁਛ ਐਸਾ ਸੀ ਜਿਹੜਾ ਇਹਨਾਂ ਨੂੰ ਨਹੀਂ ਸੀ ਪਤਾ ਹੁੰਦਾ, ਉਹ ਤੁਸੀਂ ਬਕਾਇਦਾ ਇਸ ਨੂੰ ਇੱਕ ਪਾਠਕ੍ਰਮ ਦੇ ਤੌਰ ਦੇ ਉੱਤੇ ਲਾਗੂ ਕੀਤਾ, ਸਿਲੇਬਸ ਬਣਾਇਆ, ਔਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਲੋਕ MA PhD MPhil ਇਸ ਤਰ੍ਹਾਂ ਦੇ ਡਿਗਰੀਆਂ ਲੈ ਰਹੇ ਗੁਰਮਤਿ ਸੰਗੀਤ ਦੇ ਵਿੱਚ। ਤੁਸੀਂ ਉਹਦੇ ਪਹਿਲੇ ਡੀਨ ਸੀ, ਉਹ ਵੀ ਤੁਹਾਡਾ ਬੜਾ ਵੱਡਾ ਇੱਕ ਯੋਗਦਾਨ ਰਹੇਗਾ, ਔਰ ਇਹਦੇ ਬਾਰੇ ਵੀ ਥੋੜਾ ਜਿਹਾ ਬਰੀਫ ਸਾਨੂੰ ਥੋੜੀ ਜਾਣਕਾਰੀ ਵੀ ਦਿਓ ਜਾਂਦੇ ਜਾਂਦੇ। ਇਸ ਤਰ੍ਹਾਂ ਸੀ ਜੀ ਕਿ ਭਾਰਤੀ ਸੰਗੀਤ ਨੇ ਕਦੇ ਵੀ ਤਸਲੀਮ ਨਹੀਂ ਕੀਤਾ ਕਿ ਗੁਰਮਤਿ ਸੰਗੀਤ ਜਾਂ ਗੁਰੂ ਦੇ ਸੰਗੀਤ ਦੀ ਜਾਂ ਗੁਰੂ ਨਾਨਕ ਦੇ ਸੰਗੀਤ ਦੀ ਕੋਈ ਵੱਖਰੀ ਪਰੰਪਰਾ ਹੈ। ਉਹਨਾਂ ਨੇ ਹਮੇਸ਼ਾ ਸਾਨੂੰ ਆਪਣੇ ਕਲਾਵੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਜਦੋਂ ਕਿ ਬਾਕੀ ਧਰਮਾਂ ਵਾਂਗੂ ਸਿੱਖ ਧਰਮ ਦੀ ਅਲੱਗ ਪਰੰਪਰਾ ਹੈ, ਸਿੱਖਾਂ ਦੀ ਇੱਕ ਆਪਣੀ ਆਈਡੈਂਟੀ ਹੈ, ਸਿੱਖਾਂ ਦਾ ਇੱਕ ਆਪਣਾ ਕਲਚਰ ਹੈ, ਇਸੇ ਤਰ੍ਹਾਂ ਹੀ ਸਿੱਖਾਂ ਦਾ ਸੰਗੀਤ ਵੀ ਅਲੱਗ ਹੈ ਜੋ ਗੁਰੂ ਦਾ ਸੰਗੀਤ ਹੈ, ਜੋ ਗੁਰੂ ਨਾਨਕ ਪਾਤਸ਼ਾਹ ਦਾ ਸੰਗੀਤ ਹੈ। ਔਰ ਉਸ ਦੀ ਸਥਾਪਤੀ ਪੰਜਾਬੀ ਯੂਨੀਵਰਸਿਟੀ ਬਣੀ ਸੀ
ਪੰਜਾਬੀ ਭਾਸ਼ਾ ਸਾਹਿਤ ਸੱਭਿਆਚਾਰ ਦੇ ਵਿਕਾਸ ਲਈ ਸੀ। ਸੋ ਸਾਡੇ ਸਾਰੇ ਮਨ ਦੇ ਵਿੱਚ ਇਹ ਤੜਪ ਰਹਿੰਦੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਅਸੀਂ ਇੰਪਲੀਮੈਂਟ ਕਰੀਏ। ਇੱਥੇ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ ਫਸਟ ਟਾਈਮ ਜਦੋਂ 1993 ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਦਾਸ ਨੂੰ ਮੈਨੂੰ ਸੇਵਾ ਉੱਤੇ ਮਿਲੀ ਫਾਊਂਡਰ ਮਿਊਜ਼ਿਕ ਡਿਪਾਰਟਮੈਂਟ ਬਣਨ ਦੀ, ਤੇ ਉੱਥੇ ਜਾ ਕੇ ਡਾਕਟਰ ਐਸ ਪੀ ਸਿੰਘ ਸਾਹਿਬ ਔਰ ਸਾਡੇ ਉਸ ਵੇਲੇ ਦੇ ਵਾਈਸ ਚਾਂਸਲਰ ਹੁੰਦੇ ਸੀ ਡਾਕਟਰ ਗੁਰਦੀਪ ਸਿੰਘ ਰੰਧਾਵਾ, ਉਹਨਾਂ ਦੀ ਬਦੌਲਤ ਅਸੀਂ 1/3 ਗੁਰਮਤ ਸੰਗੀਤ ਇੰਡੀਅਨ ਮਿਊਜ਼ਿਕ ਦੇ ਵਿੱਚ ਇੰਟਰੋਡਿਊਸ ਕੀਤਾ। ਆਫਟਰ ਦੈਟ ਅਸੀਂ ਫਿਰ 95-96 ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵਿੱਚ 1/3 ਇੰਡੀਅਨ ਮਿਊਜ਼ਿਕ ਦੇ ਵਿੱਚ ਗੁਰਮਤ ਸੰਗੀਤ ਇੰਟਰੋਡਿਊਸ ਕੀਤਾ ਐਜ਼ ਅ ਸਬਜੈਕਟ। ਆਫਟਰ ਦੈਟ 97 ਦੇ ਵਿੱਚ ਅਸੀਂ ਡਿਪਲੋਮਾ ਇਨ ਗੁਰਮਤ ਸੰਗੀਤ ਪੰਜਾਬੀ ਯੂਨੀਵਰਸਿਟੀ ਵਿੱਚ ਇੰਡੀਪੈਂਡੈਂਟਲੀ ਡਾਕਟਰ ਜੋਗਿੰਦਰ ਸਿੰਘ ਕੌਰ ਵਾਈਸ ਚਾਂਸਲਰ ਹੁੰਦੇ ਸੀ, ਉਹਨਾਂ ਦੀ ਸਹਾਇਤਾ ਦੇ ਨਾਲ ਇੱਥੇ ਇੰਟਰੋਡਿਊਸ ਕੀਤਾ। ਔਰ ਫਿਰ 2006 ਦੇ ਵਿੱਚ ਸਿੰਘ ਗੁਰੂ ਗ੍ਰੰਥ ਪ੍ਰਕਾਸ਼ ਫਾਊਂਡੇਸ਼ਨ ਬੀਬੀ ਜਸਵੀਰ ਕੌਰ ਖਾਲਸਾ, ਉਹਨਾਂ ਦੀ ਬਦੌਲਤ ਅਸੀਂ ਪੰਜਾਬੀ ਯੂਨੀਵਰਸਿਟੀ ਵਿੱਚ ਵਾਈਸ ਚਾਂਸਲਰ ਡਾਕਟਰ ਵਾਈਸ ਚਾਂਸਲਰ ਸਰਦਾਰ ਸਵਰਨ ਸਿੰਘ ਬੋਪਾ ਰਾਏ ਉਹਨਾਂ ਦੀ ਬਹੁਤ ਬੇਬਾਕ ਮਦਦ ਦੇ ਨਾਲ ਅਸੀਂ ਇੱਥੇ ਗੁਰਮਤਿ ਸੰਗੀਤ ਚੇਅਰ ਅਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋਏ। ਔਰ ਉਸ ਚੇਅਰ ਦੀ ਸਫਲਤਾ ਨੂੰ ਦੇਖਦੇ ਹੋਇਆ ਸਰਦਾਰ ਸਵਰਨ ਸਿੰਘ ਬੋਪਾ ਰਾਏ ਉਹਨਾਂ ਨੇ 2005 ਦੇ ਵਿੱਚ ਗੁਰਮਤਿ ਸੰਗੀਤ ਵਿਭਾਗ ਦੀ ਸਥਾਪਨਾ ਕੀਤੀ। ਔਰ ਫਿਰ ਸਾਡੀ ਵਿਭਾਗ ਦਰ ਜਿਹੜੀ ਹੈ ਬੜੀ ਸੇਫ ਹੈਂਡ ਦੇ ਵਿੱਚ ਆ ਗਈ। ਔਰ ਡਾਕਟਰ ਜਸਪਾਲ ਸਿੰਘ ਜੀ ਜਿਹੜੇ ਸਾਡੇ ਸਾਰਿਆਂ ਦੇ ਸਿੱਖ ਸਕਾਲਰ ਔਰ ਬਹੁਤ ਹੀ ਸਾਡੇ ਮੰਨੇ ਪ੍ਰਮੰਨੇ ਵਿਦਵਾਨ ਨੇ, ਉਹ ਸਾਡੇ ਵਾਈਸ ਚਾਂਸਲਰ ਬਣ ਗਏ। ਔਰ ਸਾਨੂੰ ਬੜਾ ਸੁੱਖ ਦਾ ਸਾਹ ਆਇਆ ਕਿਉਂਕਿ ਉਹ ਸਾਡੀ ਸਾਰੀ ਗੁਰਮਤਿ ਔਰ ਸਿੱਖ ਪਰੰਪਰਾਵਾਂ ਦੀ ਗੱਲ ਨੂੰ ਭਲੀ ਭਾਂਤ ਜਾਣਦੇ ਸੀ। ਔਰ ਉਹਨਾਂ ਦੀ ਮਦਦ ਦੇ ਨਾਲ ਅਸੀਂ ਇੱਥੇ ਗੁਰਮਤਿ ਗਿਆਨ ਆਨਲਾਈਨ ਸਟੱਡੀ ਸੈਂਟਰ ਸਥਾਪਿਤ ਕੀਤਾ। ਡਾਕਟਰ ਅੰਮ੍ਰਿਤਪਾਲ ਕੌਰ ਜੀ ਉਹ ਮੇਰੇ ਵਾਈਫ ਨੇ, ਉਹ ਡਾਇਰੈਕਟਰ ਉਸਦੇ ਬਣੇ। ਔਰ ਭਾਈ ਰਣਧੀਰ ਸਿੰਘ ਜੀ ਆਨਲਾਈਨ ਲਾਇਬ੍ਰੇਰੀ ਅਖੰਡ ਕੀਰਤਨੀ ਜਥਾ ਸਰੀ ਔਰ ਅਖੰਡ ਕੀਰਤਨੀ ਜਥਾ ਟਰਾਂਟੋ ਦੀ ਮਦਦ ਦੇ ਨਾਲ ਇੱਕ ਬੜਾ ਵੱਡਾ ਅਸੀਂ ਗੁਰਮਤਿ ਸੰਗੀਤ ਲਿਟਰੇਚਰ ਦਾ ਆਨਲਾਈਨ ਜੋ ਸਟੱਡੀ ਸੈਂਟਰ ਹੈ ਉਹ ਸਥਾਪਿਤ ਕੀਤਾ। ਸੰਤ ਸੁੱਚਾ ਸਿੰਘ ਆਰਕਾਈਵ ਜੋ ਹੈ ਉਹ ਇੱਥੇ ਅਸਟੈਬਲਿਸ਼ ਹੋਇਆ, ਜਿਹਦੇ ਵਿੱਚ 2200 ਘੰਟੇ ਦੀ ਜਿਹੜੀ ਰਿਕਾਰਡਿੰਗ ਹੈ ਕੀਰਤਨ ਦੀ, ਔਰ ਜਿਸ ਦਾ ਜ਼ਿਕਰ ਤੁਸੀਂ ਵੀ ਹੁਣ ਕਰ ਰਹੇ ਹੋ, ਅਸੀਂ ਉਸਨੂੰ ਸੁਰਜੀਤ ਕਰਾਂਗੇ ਪ੍ਰਵਾਸੀ ਚੈਨਲ ਦੇ ਰਾਹੀਂ। ਔਰ ਜਿੰਨੀ ਵੀ ਰਿਕਾਰਡਿੰਗ ਸਾਡੇ ਕੋਲ ਹੈ ਔਰ ਸਾਰੇ ਲੋਕਾਂ ਦੇ ਕੋਲ ਹੈ, ਅਸੀਂ ਚਾਹਾਂਗੇ ਕਿ ਅਸੀਂ ਉਸ ਨੂੰ ਫਿਰ ਦੁਬਾਰਾ ਤੋਂ ਉਸ ਦੀ ਰੀਪ੍ਰਜੈਂਟੇਸ਼ਨ ਜਿਹੜੀ ਹੈ ਉਸ ਨੂੰ ਸਾਰਿਆਂ ਦੇ ਸਨਮੁੱਖ ਰੱਖ ਕੇ, ਜਿਵੇਂ ਵੱਖ ਵੱਖ ਕੀਰਤਨੀਏ ਨੇ ਉਹਨਾਂ ਦੇ ਘਰਾਣੇ ਨੇ ਉਹ ਸਾਰਿਆਂ ਦੀ ਜਿਹੜੀ ਰਿਕਾਰਡਿੰਗ ਹੈ ਗੁਰਮਤਿ ਸੰਗੀਤ ਦੀ ਤੁਹਾਡੇ ਸਨਮੁੱਖ ਰੱਖੀਏ। ਸੋ ਇੱਕ ਬੜਾ ਲੰਬਾ ਸਿਲਸਿਲਾ ਰਿਹਾ ਹੈ ਉਸ ਤੋਂ ਬਾਅਦ ਹਫਤਾ ਯੂਨੀਵਰਸਿਟੀ ਵਿੱਚ ਔਰ ਬਹੁਤ ਸਾਰੇ ਪਾਸੇ ਚੇਅਰਸ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਵੀ ਇਸ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ, ਪਰ ਇਨੀਸ਼ੀਅਲੀ ਜੋ ਹੈ ਉਹ ਪੰਜਾਬੀ ਯੂਨੀਵਰਸਿਟੀ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਸ ਵਿੱਚ ਜਿਹੜਾ ਹੈ ਉਹ ਪ੍ਰਾਰੰਭ ਕੀਤਾ। ਔਰ ਭਾਰਤੀ ਸੰਗੀਤ ਦੇ ਪੈਰਲਲ ਔਰ ਦੁਨੀਆਂ ਦੀਆਂ ਸੰਗੀਤ ਪਰੰਪਰਾਵਾਂ ਦੇ ਪੈਰਲਲ ਗੁਰਮਤਿ ਸੰਗੀਤ ਦੀ ਇੱਕ ਸਥਾਪਿਤ ਹੋਈ ਪਰੰਪਰਾ। ਔਰ ਤੁਹਾਨੂੰ ਇਹ ਜਾਣ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਆਕਸਫੋਰਡ ਨੇ ਵੀ ਬਾਕੀ ਪਰੰਪਰਾਵਾਂ ਦੀ ਤੁਲਨਾ ਵਿੱਚ ਸਿੱਖ ਮਿਊਜ਼ਿਕ ਨੂੰ ਇੱਕ ਤਸਲੀਮ ਕੀਤਾ। ਔਰ ਉਸ ਵਿੱਚ ਵੀ ਸਾਡੀ ਜੋ ਰਿਸਰਚ ਹੈ ਮੇਰੇ ਇੱਕ ਦੋ ਰਿਸਰਚ ਪੇਪਰ ਉਹਨਾਂ ਨੇ ਛਾਪ ਕੇ ਸਿੱਖ ਮਿਊਜ਼ਿਕ ਦੀ ਜਿਹੜੀ ਸੁਤੰਤਰ ਹਸਤੀ ਸੀ ਉਸ ਨੂੰ ਤਸਲੀਮ ਕੀਤਾ। ਇਹ ਸਾਡੀਆਂ ਸਿੱਖ ਪਰੰਪਰਾਵਾਂ ਲਈ ਬੜੀ ਮਾਣ ਵਾਲੀ ਗੱਲ ਹੈ। ਔਰ ਅੱਜ ਅਸੀਂ ਵੇਖਦੇ ਹਾਂ ਕਿ ਦੁਨੀਆਂ ਦੀਆਂ ਸੰਗੀਤ ਪਰੰਪਰਾਵਾਂ ਦੀ ਤੁਲਨਾ ਦੇ ਵਿੱਚ ਜਿਹੜੀ ਸਿੱਖ ਸੰਗੀਤ ਪਰੰਪਰਾ ਹੈ ਗੁਰਮਤਿ ਸੰਗੀਤ ਪਰੰਪਰਾ ਹੈ ਉਸਦਾ ਆਪਣਾ ਅਸਤਿਤਵ ਹੈ, ਆਪਣੀ ਹਸਤੀ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਇਸ ਹਸਤੀ ਨੂੰ ਇਸ ਸੁਤੰਤਰ ਪਰੰਪਰਾ ਨੂੰ ਕਾਇਮ ਰੱਖੇ ਔਰ ਇਹਨੂੰ ਕੋਈ ਭਾਰਤੀ ਸੰਗੀਤ ਦੀ ਗਜ਼ਲ ਪਰੰਪਰਾ ਗੀਤ ਪਰੰਪਰਾ ਉਹਨਾਂ ਨਾਲ ਨਾ ਮਿਲਾ ਦੇਵੇ, ਸਗੋਂ ਜੋ ਸਾਡੇ ਕੀਰਤਨੀਏ ਨੇ ਜੋ ਸਾਡੀਆਂ ਪਰੰਪਰਾਵਾਂ ਨੇ ਉਸ ਦੇ ਵਿੱਚ ਉਹ ਉਸਦੀ ਲਾਈਟ ਦੇ ਵਿੱਚ ਉਸਦੀ ਰੋਸ਼ਨੀ ਵਿੱਚ ਔਰ ਉਸਦੀ ਸਰਪ੍ਰਸਤੀ ਵਿੱਚ ਉਸਦੀ ਛਾਂ ਵਿੱਚ ਇਸ ਨੂੰ ਅਗਾਂਹ ਵਿਕਸਿਤ ਕਰੇ, ਇਹ ਸਾਡੀ ਭਾਵਨਾ ਹੈ। ਔਰ ਮੈਨੂੰ ਪਤਾ ਹੈ ਕਿ ਪ੍ਰਵਾਸੀ ਚੈਨਲ ਜਦੋਂ ਵੀ ਗੱਲ ਕਰਦਾ ਹੈ ਤੁਸੀਂ ਗੱਲ ਕਰਦੇ ਹੋ, ਤੁਸੀਂ ਮੇਰਾ ਸ਼ੁੱਧਤਾ ਦੀ ਗੱਲ ਕਰਦੇ ਹੋ, ਮੌਲਿਕਤਾ ਦੀ ਗੱਲ ਕਰਦੇ ਹੋ, ਪ੍ਰਮਾਣਿਕਤਾ ਦੀ ਗੱਲ ਕਰਦੇ ਹੋ, ਅਸਲੀਅਤ ਦੀ ਗੱਲ ਕਰਦੇ ਹੋ। ਔਰ ਉਸ ਅਸਲੀਅਤ ਹੀ ਤੁਹਾਨੂੰ ਹੁਣ ਇਸ ਵੇਲੇ ਕਰਤਾਰਪੁਰ ਸਾਹਿਬ ਵਿਖੇ ਖਿੱਚ ਕੇ ਲੈ ਕੇ ਜਾ ਰਹੀ ਹੈ ਤਾਂ ਕਿ ਅਸੀਂ ਉਹਨਾਂ ਰੂਟਸ ਨਾਲ ਜੁੜ ਸਕੀਏ, ਉਹਨਾਂ ਗੁਰੂ ਘਰਾਂ ਨਾਲ ਜੁੜ ਸਕੀਏ, ਉੱਥੋਂ ਵਾਈਬਸ ਲੈ ਸਕੀਏ, ਉੱਥੋਂ ਅਸੀਸ ਲੈ ਸਕੀਏ,
ਔਰ ਉੱਥੇ ਰਹਿ ਕੇ ਅਸੀਂ ਸਾਰੀ ਦੁਨੀਆਂ ਵਿੱਚ ਪ੍ਰਚਾਰ ਪ੍ਰਸਾਰ ਕਰ ਸਕੀਏ, ਜੋ ਅਸੀਂ ਰੋਜ਼ ਅਰਦਾਸਾਂ ਕਰਕੇ ਅਸੀਂ ਉਹ ਅਸੀਸ ਪ੍ਰਾਪਤ ਕੀਤੀ ਹੈ ਕਿ ਅਸੀਂ ਉੱਥੋਂ ਆਪਣੀਆਂ ਪਰੰਪਰਾਵਾਂ ਨੂੰ ਅਗਾਂਹ ਵਿਕਸਿਤ ਕਰਨਾ। ਇਸ ਗੱਲ ਲਈ ਮੈਂ ਤੁਹਾਨੂੰ ਮੁਬਾਰਕ ਦਿੰਦਾ, ਤੁਸੀਂ ਰਵਾਸੀ ਚੈਨਲ ਦੇ ਜ਼ਰੀਏ ਮੈਨੂੰ ਗੱਲਬਾਤ ਦਾ ਮੌਕਾ ਦਿੱਤਾ। ਇਸ ਗੱਲ ਲਈ ਮੈਂ ਤੁਹਾਡਾ ਧੰਨਵਾਦੀ ਹਾਂ, ਕਿਉਂਕਿ ਤੁਸੀਂ ਹਮੇਸ਼ਾ ਸੱਚ ਤੇ ਪਹਿਰਾ ਦਿੰਦੇ ਹੋ, ਪ੍ਰਮਾਣਿਕਤਾ ਤੇ ਪਹਿਰਾ ਦਿੰਦੇ ਹੋ ਔਰ ਅਸਲੀਅਤ ਤੇ ਪਹਿਰਾ ਦਿੰਦੇ ਹੋ। ਇਸ ਗੱਲ ਲਈ ਮੈਂ ਤੁਹਾਡਾ ਰਿਣੀ ਹਾਂ ਜੀ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਔਰ ਇਹ ਸਾਡੀ ਇੱਕ ਨਿਮਾਣੀ ਜੀ ਕੋਸ਼ਿਸ਼ ਅਨਹਦ ਚੈਨਲ ਰਾਹੀਂ ਐਡਾ ਵੱਡਾ ਇਹ ਜਿਹੜਾ ਭੰਡਾਰ ਹੈ, ਸਮੁੰਦਰ ਹੈ, ਨਾਪਿਆ ਹੀ ਨਹੀਂ ਜਾ ਸਕਦਾ ਗੁਰਮਤਿ ਸੰਗੀਤ ਦਾ ਜਿਹੜਾ ਇਹ ਕੁਛ ਸ਼ਬਦਾਂ 'ਚ, ਮੈਂ ਕੁਛ ਸ਼ਬਦ ਵੀ ਮੇਰੇ ਕੋਲ ਨਹੀਂ ਕਹਿਣ ਨੂੰ, ਪਰ ਮੈਨੂੰ ਖੁਸ਼ੀ ਹੈ ਕਿ ਇੱਕ ਛੋਟਾ ਜਿਹਾ ਉਪਰਾਲਾ ਇਹਦੇ ਵਿੱਚ ਅਸੀਂ ਅਨਹਦ ਚੈਨਲ ਵੱਲੋਂ ਕਰਨ ਲੱਗੇ ਹਾਂ, ਔਰ ਡਾਕਟਰ ਸਾਹਿਬ ਨੇ ਸਾਡੇ ਮੁੱਖ ਐਡਵਾਈਜ਼ਰ ਦੇ ਤੌਰ 'ਤੇ ਕਹਿ ਲਓ, ਮਾਰਗ ਦਰਸ਼ਕ ਦੇ ਤੌਰ 'ਤੇ ਕਹਿ ਲਓ, ਇਹਨਾਂ ਨੇ ਸਾਡੀ ਬਾਂਹ ਫੜੀ ਹੈ, ਔਰ ਸਾਨੂੰ ਬੜਾ ਮਾਣ ਹੈ ਕਿ ਇਸ ਚੈਨਲ ਨੂੰ ਜਿਹੜੀ ਰੂਪ ਰੇਖਾ ਅਸੀਂ ਦੇਣਾ ਚਾਹੁੰਦੇ ਹਾਂ ਉਹ ਜ਼ਰੂਰ ਦੇ ਪਾਵਾਂਗੇ, ਥੋੜ੍ਹਾ ਸਮਾਂ ਜ਼ਰੂਰ ਲੱਗੇਗਾ। ਡਾਕਟਰ ਸਾਹਿਬ ਇੱਕ ਵਾਰੀ ਫਿਰ ਤੋਂ ਬੜੇ ਦਿਨਾਂ ਬਾਅਦ ਗੱਲ ਹੋਈ ਹੈ, ਪਰ ਮਨ ਇੱਦਾਂ ਕਹਿੰਦਾ ਨਾ ਜੀ ਖੁਸ਼ ਹੋ ਗਿਆ, ਬੜਾ ਅੱਛਾ ਲੱਗ ਰਿਹਾ, ਆਨੰਦ ਆ ਗਿਆ ਤੁਹਾਡੇ ਨਾਲ ਗੱਲ ਕਰਕੇ, ਔਰ ਜਦੋਂ ਵੀ ਤੁਹਾਡੇ ਨਾਲ ਗੱਲ ਕਰਦੇ ਹਾਂ ਬਹੁਤ ਅੱਛਾ ਲੱਗਦਾ। ਤੁਸੀਂ ਕੋਈ ਵੈਬਸਾਈਟ ਦੇਣਾ ਚਾਹੋਗੇ ਲਾਸਟ ਦੇ ਵਿੱਚ, ਜਿਹੜੇ ਲੋਕ ਤੁਹਾਨੂੰ ਸੁਣ ਰਹੇ ਆ, ਆਪਣੇ ਬੱਚਿਆਂ ਨੂੰ ਸੰਗੀਤ ਸਿਖਾਉਣਾ ਚਾਹੁੰਦੇ ਹੋਣ, ਗੁਰਮਤਿ ਸੰਗੀਤ ਜਾਂ ਉਹਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁਣ, ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੁਣ? ਮੈਂ ਹਮੇਸ਼ਾ ਹਾਜ਼ਰ ਹਾਂ ਜੀ, ਮੇਰਾ ਇਸ ਵੇਲੇ ਤੇ ਜੇ ਤੁਸੀਂ ਕਹੋਗੇ ਤੇ ਪ੍ਰਵਾਸੀ ਚੈਨਲ ਦੇ ਰਾਹੀਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਮੈਂ ਬਤੌਰ ਡੀਨ ਪਰਫਾਰਮਿੰਗ ਆਰਟਸ ਵਰਕ ਕਰ ਰਿਹਾ। ਅਸੀਂ ਸਾਰੇ ਦੇਸ਼ ਵਿਦੇਸ਼ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ, ਸਾਰੇ ਪਾਸੇ ਕੰਮ ਕਰ ਰਹੇ ਹਾਂ, ਔਰ ਅੱਜ ਕੱਲ੍ਹ ਸਿੰਘ ਸਭਾ ਆਪਣਾ ਸਰੀ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਕੋਰਸਿਸ ਨੇ ਆਨਲਾਈਨ ਨਵੇਂ ਸ਼ੁਰੂ ਹੋਣ ਵਾਲੇ ਨੇ, ਬਹੁਤ ਕੰਮ ਹੋ ਰਿਹਾ। ਪਰ ਤੁਸੀਂ ਅਗਰ ਮੇਰੇ ਨਾਲ ਜੁੜਨਾ ਹੋਵੇ ਤੇ ਪ੍ਰਵਾਸੀ ਚੈਨਲ ਦੇ ਜ਼ਰੀਏ ਮੇਰੇ ਨਾਲ ਜੁੜ ਸਕਦੇ ਹੋ, ਹਮੇਸ਼ਾ ਹਾਜ਼ਰ ਹਾਂ, ਔਰ ਚਾਹਾਂਗੇ ਕਿ ਆਪਾਂ ਸਾਰੇ ਗੁਰੂ ਦੀ ਸੇਵਾ ਕਰੀਏ, ਗੁਰੂ ਦੇ ਸੰਗੀਤ ਦੀ ਸੇਵਾ ਕਰੀਏ, ਔਰ ਆਪਣੇ ਆਉਣ ਵਾਲੇ ਜਿਹੜੇ ਸਾਡੇ ਪੀੜ੍ਹੀ ਹੈ ਉਸ ਨੂੰ ਗੁਰੂ ਦੇ ਸੰਗੀਤ ਨਾਲ ਜੋੜੀਏ, ਕਿਉਂਕਿ ਬਾਣੀ ਨਾਲ ਔਰ ਸਿੱਖ ਸੱਭਿਆਚਾਰ ਨਾਲ ਜੋੜਨ ਦਾ ਸਭ ਤੋਂ ਵਧੀਆ ਰਸਤਾ ਗੁਰੂ ਨਾਨਕ ਦਾ ਮਾਡਲ ਸੰਗੀਤ ਹੀ ਹੈ, ਕੀਰਤਨ ਹੀ ਹੈ, ਸ਼ਬਦ ਹੀ ਹੈ, ਔਰ ਸ਼ਬਦ ਤੇ ਸੰਗੀਤ ਦੇ ਸੁਮੇਲ ਰਾਹੀਂ ਅਸੀਂ ਆਪਣੀ ਵਿਰਾਸਤ ਨਾਲ ਆਪਣੇ ਬੱਚਿਆਂ ਨੂੰ ਜੋੜ ਸਕਦੇ ਹਾਂ ਜੀ। ਠੀਕ ਹੈ ਜੀ, ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਵਾਹਿਗੁਰੂ ਜੀ ਕੀ ਫਤਿਹ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਇਹ ਸਨ ਡਾਕਟਰ ਗੁਰਨਾਮ ਸਿੰਘ ਡੀਨ, ਜਿਹੜੇ ਰਹੇ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਜਿਹਨਾਂ ਨੇ ਗੁਰਮਤਿ ਸੰਗੀਤ ਦਾ ਡਿਪਾਰਟਮੈਂਟ ਸ਼ੁਰੂ ਕੀਤਾ, ਦੁਨੀਆ ਭਰ ਦੇ ਵਿੱਚ ਪਹਿਲੇ ਐਸੀ ਸ਼ਖਸੀਅਤ ਜਿਹਨੇ 33 ਸਾਜ਼ਾਂ ਨੂੰ ਰੀਇਨਵੈਂਟ ਕਰਕੇ ਉਸ ਦਾ ਕੀਰਤਨ ਸ਼ੁਰੂ ਕੀਤਾ। ਜੁੜੇ ਹੋਏ ਹੋ ਰੇਡੀਓ ਪ੍ਰੋਗਰਾਮ ਪ੍ਰਵਾਸੀ ਦੇ ਨਾਲ।